ਪੰਜਾਬੀ ਟ੍ਰਿਬਿਊਨ ਦੇ ਪਾਠਕਾਂ ਅਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। 14 ਦਸੰਬਰ 1919, 99 ਵਰ੍ਹੇ ਪਹਿਲਾਂ ਪੰਜਾਬ ਦੀ ਇਤਿਹਾਸਿਕ ਪਾਰਟੀ ਅਕਾਲੀ ਦਲ ਦੀ ਸਥਾਪਨਾ ਇਸ ਦਿਨ ਹੋਈ। 1849 ਵਿੱਚ ਪੰਜਾਬ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ ਸੀ। ਪੰਜਾਬ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਦੋ ਵੱਡੀਆਂ ਲੜਾਈਆਂ ਦੇ ਨਾਲ ਬਾਅਦ ਹੋਇਆ, ਜੰਗਾਂ ਤੋਂ ਬਾਅਦ ਹੋਇਆ, ਜਿਨ੍ਹਾਂ ਨੂੰ ਐਂਗਲੋ ਸਿੱਖ ਵਾਰ ਕਹਿ ਕੇ ਜਾਣਿਆ ਜਾਂਦਾ ਹੈ। ਉਸ ਤੋਂ ਬਾਅਦ ਵੀ ਪੰਜਾਬ ਵਿੱਚ ਅੰਗਰੇਜ਼ਾਂ ਦੇ ਵਿਰੁੱਧ ਸੰਘਰਸ਼ ਹੁੰਦੇ ਰਹੇ। 1857 ਦੇ ਵਿੱਚ ਨੀਲੀ ਬਾਰ ਦੀ ਬਗਾਵਤ, ਕੂਕਿਆਂ ਦਾ ਸੰਘਰਸ਼, ਉਸ ਤੋਂ ਬਾਅਦ 1908 ਦੇ ਵਿੱਚ ਪਗੜੀ ਸੰਭਾਲ ਜੱਟਾ ਲਹਿਰ, 1914 ਦੇ ਵਿੱਚ ਗਦਰ ਪਾਰਟੀ ਲਹਿਰ ਅਤੇ ਫਿਰ ਗੁਰਦੁਆਰਾ ਸਰਦਾਰ ਲਹਿਰ ਨੇ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਵੱਡਾ ਜਿਹੜਾ ਚੈਪਟਰ ਸੀ ਉਹ ਨਵਾਂ ਚੈਪਟਰ ਸ਼ੁਰੂ ਕੀਤਾ। ਔਰ ਉਸ ਦੇ ਨਾਲ ਨਾਲ ਹੀ ਪੰਜਾਬ ਦੇ ਵਿੱਚ ਤਿੰਨ ਬਹੁਤ ਮਹੱਤਵਪੂਰਨ ਜਿਹੜੀਆਂ ਸੀ ਡਿਵੈਲਪਮੈਂਟ ਹੋਈਆਂ, ਤਿੰਨ ਸੰਸਥਾਵਾਂ ਜਿਹੜੀਆਂ ਸੀ ਬਣੀਆਂ, ਉਹ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਸਿੱਖ ਲੀਗ। ਸਿੱਖ ਲੀਗ ਬਾਅਦ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਿਆ। ਔਰ ਇਹਨਾਂ ਦੇ ਨਾਲ ਨਾਲ ਸੀ ਅਕਾਲੀ ਅਖਬਾਰ ਦਾ ਨਿਕਲਣਾ। ਅੱਜ 99 ਵਰ੍ਹਿਆਂ ਦੇ ਬਾਅਦ ਅਸੀਂ ਪੰਜਾਬੀ ਟ੍ਰਿਬਿਊਨ ਦੇ ਪਾਠਕਾਂ ਨਾਲ ਇਸ ਪਾਰਟੀ ਦੀ ਇਤਿਹਾਸਿਕ ਵਿਕਾਸ ਦੀ ਜਿਹੜੀ ਹੈ ਗੱਲ ਸਾਂਝੀ ਕਰਨ ਲੱਗੇ ਹਾਂ। ਮੇਰੇ ਨਾਲ ਸਰਦਾਰ ਹਮੀਰ ਸਿੰਘ ਹੋਣੀ ਨੇ, ਜੋ ਪੰਜਾਬੀ ਟ੍ਰਿਬਿਊਨ ਦੇ ਨਿਊਜ਼ ਕੋਆਰਡੀਨੇਟਰ ਨੇ, ਔਰ ਦਵਿੰਦਰ ਪਾਲ ਹੋਣੀ ਨੇ, ਜਿਹੜੇ ਸਾਡੀ ਅਕਾਲੀ ਦਲ ਦੀ ਜਿਹੜੀ ਬੀਟ ਹੈ ਇਹਦੇ ਮਾਮਲਿਆਂ ਬਾਰੇ ਜਿਹੜੇ ਹੈ ਉਹਨੂੰ ਕਵਰ ਕਰਦੇ ਨੇ। ਅਤੇ ਮੈਂ ਇਸ ਸੰਬੰਧ ਦੇ ਵਿੱਚ ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹਾਂਗਾ ਹਮੀਰ ਸਿੰਘ ਹੋਣਾ ਨੂੰ ਕਿ ਇਹ ਅਕਾਲੀ ਦਲ ਦਾ ਜਿਹੜਾ ਜਨਮ ਹੈ, ਔਰ ਮਤਲਬ ਕਿ ਉਸ ਵੇਲੇ ਜਿਹੜੀ ਹੈ ਜਿਸ ਵੇਲੇ ਬਸਤੀਵਾਦੀ ਹਕੂਮਤ ਸਾਡੇ 'ਤੇ ਹਕੂਮਤ ਕਰ ਰਹੀ ਸੀ, ਉਹਨੂੰ ਉਹ ਕਿਸ ਤਰੀਕੇ ਨਾਲ ਵੇਖਦੇ ਨੇ। ਮੈਨੂੰ ਲੱਗਦਾ ਕਿ ਅਕਾਲੀ ਦਲ ਦਾ ਜਨਮ ਸ਼ਾਇਦ ਇਸੇ ਕਰਕੇ ਹੋਇਆ ਕਿਉਂਕਿ ਉਹਦਾ ਬੇਸ ਗੁਰਬਾਣੀ ਸੀ, ਹਿਊਮਨ ਰਾਈਟ ਸੀ, ਲਿਬਰੇਸ਼ਨ ਸੀ, ਆਜ਼ਾਦੀ ਸੀ, ਸਾਰੇ ਟਾਈਪ ਦਾ ਜਿਹੜਾ ਸਿਧਾਂਤਕ ਪੱਖ ਉਹਦੇ ਪਿੱਛੇ ਜਿਹੜਾ ਗੁਰਬਾਣੀ ਦਾ ਖੜ੍ਹਾ ਸੀ, ਇੱਕ ਕਿ ਇਹੋ ਜਿਹਾ ਜੀਵਨ ਜਾਂਚ ਜਿਹੜੀ ਨਿਰਭਉ ਨਿਰਵੈਰ ਦੇ ਕੋਨਸੈਪਟ 'ਤੇ ਧਾਰਨਾ 'ਤੇ ਚੱਲਦੀ ਸੀ। ਉਹਦੇ 'ਚ ਚੱਲਦੀ ਚੱਲਦੀ ਫਿਰ ਇੱਕ, ਕਿਉਂਕਿ ਉਹਦੇ ਪਿੱਛੇ ਬੈਕਗਰਾਊਂਡ ਵੀ ਸੀ ਬਾਬਾ ਬੰਦਾ ਬਹਾਦਰ ਦੀ, ਗੁਰੂਆਂ ਦੀ ਲੜਾਈ ਦੀ, ਉਦੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਇਹਦੇ 'ਚੋਂ ਚੱਲਦੇ ਚੱਲਦੇ ਫਿਰ ਉਹ ਇੱਕ ਪਹਿਲਾਂ ਗੁਰਦੁਆਰਾ ਸੁਧਾਰ ਲਹਿਰ ਦੇ ਰੂਪ ਦੇ ਵਿੱਚ ਆਇਆ, ਸ਼੍ਰੋਮਣੀ ਕਮੇਟੀ ਬਣੀ, ਫਿਰ ਇੱਕ ਉਹਨਾਂ ਨੂੰ ਇਹ ਲੋੜ ਮਹਿਸੂਸ ਹੋਈ ਕਿ ਇਹਦਾ ਕੋਈ ਸਿਆਸੀ ਵਿੰਗ ਵੀ ਚਾਹੀਦਾ। ਸਿਆਸੀ ਵਿੰਗ ਦੇ ਤੌਰ 'ਤੇ ਅਕਾਲੀ ਦਲ ਦੀ ਸਥਾਪਨਾ ਹੁੰਦੀ ਹੈ। ਉਸ ਪੱਧਰ ਦੇ ਉੱਤੇ ਕਾਫੀ ਲੰਮਾ ਸਮਾਂ ਸਿਆਸੀ ਵਿੰਗ ਸੀ, ਉਹਦਾ ਕੋਈ ਸੱਤਾ ਦਾ ਮਕਸਦ ਵੀ ਸੱਤਾ 'ਚ ਕਿਵੇਂ ਜਾਣਾ ਜਾਂ ਨਹੀਂ ਸੀ। ਸ਼ਾਇਦ ਪਹਿਲੀ ਵਾਰ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਨੇ ਜਿਹੜਾ ਗਵਰਨਮੈਂਟ ਆਫ ਇੰਡੀਆ ਐਕਟ 1935 ਬਣਿਆ, 1937 ਦੇ ਵਿੱਚ ਜਿਹੜੀਆਂ ਉਹਦੇ ਤਹਿਤ ਚੋਣਾਂ ਹੋਈਆਂ ਉਹਦੇ 'ਚ ਪਾਰਟੀਸਪੇਟ ਕੀਤਾ, ਹਿੱਸਾ ਲਿਆ। 13 ਕੁ ਉਮੀਦਵਾਰ ਜਿੱਤੇ ਉਦੋਂ ਅਕਾਲੀ ਦਲ ਦੇ, ਜਿਸ ਲੈਵਲ ਦਾ ਜਿੰਨੀ ਕੁ ਗਿਣਤੀ ਸੀ ਕਿਉਂਕਿ ਧਾਰਮਿਕ ਆਧਾਰ 'ਤੇ ਉਸ ਲੈਵਲ ਦੀਆਂ ਵੋਟਾਂ ਦਾ ਸਵਾਲ ਸੀ, ਪਰ ਉਸ ਅਨੁਪਾਤ ਤੋਂ, ਗਿਣਤੀ ਦੇ ਅਨੁਪਾਤ ਤੋਂ ਵੱਡੀ ਭੂਮਿਕਾ ਇਹਦੀ ਜਿਹੜੀ ਆਜ਼ਾਦੀ ਦੀ ਮੂਵਮੈਂਟ ਦੇ ਵਿੱਚ ਰਹੀ, ਬਸਤੀਵਾਦ ਦੇ ਖਿਲਾਫ ਰਹੀ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲੀ ਸੀ। ਜਿੱਡੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਉਸ ਮਾਮਲੇ ਦੇ ਵਿੱਚ। ਔਰ ਇਹਦੇ ਤੋਂ ਵੀ ਸਭ ਤੋਂ ਇੰਪੋਰਟੈਂਟ ਗੱਲ ਮੈਨੂੰ ਇਹ ਲੱਗਦੀ ਸੀ ਕਿ ਅਕਾਲੀ ਦਲ ਜਿਸ ਨਿਸ਼ਚੇ ਨੂੰ ਲੈ ਕੇ ਚੱਲਿਆ, ਜਿਹੜਾ ਅਮਨ ਅਤੇ ਸ਼ਾਂਤੀ ਦਾ ਰਸਤਾ ਸੀ। ਮਹਾਤਮਾ ਗਾਂਧੀ ਦੀ ਗੱਲ ਬਹੁਤ ਵਾਰ ਹੁੰਦੀ ਹੈ ਕਿ ਉਹ ਅਹਿੰਸਾਵਾਦੀ ਸੀਗੇ, ਔਰ ਉਹਨਾਂ ਨੇ ਸਮਾਜ ਨੂੰ ਇਹ ਦਿੱਤਾ, ਪਰ ਅਕਾਲੀ ਦਲ ਦੀ ਮੂਵਮੈਂਟ ਵੀ ਉਦੋਂ ਵੀ ਪਹਿਲਾਂ ਕਿੰਨੇ ਹੀ ਮਾਮਲਿਆਂ 'ਚ, ਕਿੰਨੇ ਮੋਰਚਿਆਂ ਦੇ ਵਿੱਚ, ਕਿਸ ਦਲੇਰੀ, ਕਿਸ ਦ੍ਰਿੜਤਾ ਨਾਲ, ਅਮਨ ਪਸੰਦੀ ਦੇ ਰੂਪ ਦੇ ਵਿੱਚ ਜੋ ਉਹਨੇ ਸਾਬਤ ਕੀਤਾ ਸਾਰੇ ਸਮਾਜ ਦੇ ਸਾਹਮਣੇ, ਇਹ ਬਹੁਤ ਵੱਡੀ ਭੂਮਿਕਾ ਸੀ, ਇੱਕ ਬਹੁਤ ਵੱਡੀ ਦਿਸ਼ਾ ਵੀ ਸੀ ਸਮਾਜ ਨੂੰ, ਬਾਕੀ ਦੇ ਤਬਕਿਆਂ ਨੂੰ। ਬਿਲਕੁਲ ਸ਼ਾਂਤਮਈ ਰਹੀ, ਬਿਲਕੁਲ ਸ਼ਾਂਤਮਈ ਰਹੀ, ਸੈਂਕੜੇ ਕੁਰਬਾਨੀਆਂ ਤੋਂ ਬਾਅਦ ਵੀ ਬਿਲਕੁਲ ਸ਼ਾਂਤਮਈ ਰਹੀ। ਐਡਾ ਜਿਗਰਾ ਰੱਖਣਾ, ਐਡੇ ਜਿਗਰੇ ਦੇ ਬਾਵਜੂਦ, ਸ਼ਾਇਦ ਇਹਦੇ ਪਿੱਛੇ ਵੀ ਗੁਰੂ ਤੇਗ ਬਹਾਦਰ ਦੀ ਕੁਰਬਾਨੀ, ਗੁਰੂ ਅਰਜਨ ਦੇਵ ਦੀ ਕੁਰਬਾਨੀ, ਸਾਹਿਬਜ਼ਾਦਿਆਂ ਦੀ ਕੁਰਬਾਨੀ, ਔਰ ਜਾ ਕੇ ਆਪਣੇ ਆਪ ਕੁਰਬਾਨੀ ਲਈ ਪੇਸ਼ ਹੋ ਜਾਣਾ, ਇਹ ਐਡਾ ਵੱਡਾ ਇਤਿਹਾਸ ਖੜ੍ਹਾ ਸੀ, ਜਿਹੜੇ ਇਤਿਹਾਸ ਦੇ ਨਾਲ ਜੁੜ ਕੇ ਅਗਲੇ ਬੰਦੇ ਵੀ ਫਿਰ ਉੱਥੋਂ ਪ੍ਰੇਰਿਤ ਹੋਏ ਅਤੇ ਕੁਰਬਾਨੀਆਂ ਦੇਣ ਦੇ ਲਈ ਤਿਆਰ ਹੋਏ। ਦਵਿੰਦਰ ਜੀ, ਤੁਸੀਂ ਵੀ ਅਕਾਲੀ ਦਲ ਦਾ ਇਤਿਹਾਸ ਜਿਹੜਾ ਉਹ ਪੜ੍ਹਿਆ ਸਾਰਾ, ਔਰ ਪੜ੍ਹਦੇ ਰਹੇ ਜੇ, ਅਤੇ ਉਹ ਜਿਹੜੇ ਸ਼ੁਰੂਆਤੀ ਦਿਨ ਸੀ ਅਕਾਲੀ ਦਲ ਦੇ,
ਜਿਹਦੇ ਵਿੱਚ ਵੱਡੇ ਮੋਰਚੇ ਲੱਗੇ, ਗੁਰੂ ਕੇ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ, ਇਹਨਾਂ ਬਾਰੇ ਤੁਸੀਂ ਕੁਝ ਦੱਸਣਾ ਚਾਹੋ? ਜਦੋਂ ਅਸੀਂ ਇਤਿਹਾਸ 'ਤੇ ਝਾਤੀ ਮਾਰਦੇ ਹਾਂ, ਖਾਸ ਕਰਕੇ ਅਕਾਲੀ ਦਲ ਦੇ, ਤਾਂ ਇਹ ਪਤਾ ਲੱਗਦਾ ਵੀ ਜਿਹੜੇ ਜਿਸ ਖਿੱਤੇ ਦੇ ਵਿੱਚ ਅਕਾਲੀ ਦਲ ਉਸ ਵੇਲੇ ਹੋਂਦ 'ਚ ਆਇਆ, ਕਿਉਂਕਿ ਜਿਹੜੇ ਸਿੱਖ ਹੈ ਬਹੁਤ ਘੱਟ ਗਿਣਤੀ ਸੀ, ਮਿਨੋਰਟੀ ਸੀ, ਅਤੇ ਉਸ ਵੇਲੇ ਵੀ ਇੱਕ ਹਿੰਦੁਸਤਾਨ ਦੀ ਆਜ਼ਾਦੀ ਦੀ ਲਹਿਰ ਦੇ ਵਿੱਚ ਇਸ ਤਰ੍ਹਾਂ ਦਾ ਝੰਡਾ ਗੱਡ ਦੇਣਾ ਵੀ ਮਹਾਤਮਾ ਗਾਂਧੀ ਇਹ ਕਹਿਣ ਲਈ ਮਜਬੂਰ ਹੋ ਜਾਵੇ ਵੀ ਆਜ਼ਾਦੀ ਦੀ ਜਿਹੜੀ ਪਹਿਲੀ ਲੜਾਈ ਅਸੀਂ ਜਿੱਤ ਲਈ ਹੈ, ਉਹਦਾ ਕਾਰਨ ਇੱਕੋ ਹੀ ਸੀ ਵੀ ਜਿਹੜੇ ਤਿੰਨ ਵੱਡੇ ਮੋਰਚੇ, ਚਾਰ ਵੱਡੇ ਮੋਰਚੇ ਕਹਿ ਕੇ ਲੱਗੇ, ਨਨਕਾਣਾ ਸਾਹਿਬ ਦਾ ਮੋਰਚਾ, ਕੁੰਜੀਆਂ ਦਾ ਮੋਰਚਾ, ਗੁਰੂ ਕੇ ਬਾਗ ਦਾ ਮੋਰਚਾ ਅਤੇ ਜੈਤੋ ਦਾ ਮੋਰਚਾ। ਇਹਨਾਂ ਚਾਰੇ ਮੋਰਚਿਆਂ 'ਚ ਸਿੱਖਾਂ ਨੇ ਲੜਾਈਆਂ ਤਾਂ ਜਿੱਤੀਆਂ, ਪਰ ਉਹਦੇ 'ਚ ਇੰਨੀਆਂ ਬੇਅਥਾਹ ਕੁਰਬਾਨੀਆਂ ਹੋਈਆਂ ਜਿਹਦਾ ਮਤਲਬ ਵਰਣਨ ਕਰਦੇ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਲੂੰ ਕੰਡਾ ਖੜਾ ਹੋ ਜਾਂਦਾ, ਲੂੰ ਨੂੰ ਖੜਾ ਹੋ ਜਾਂਦਾ ਇਨਸਾਨ ਦਾ, ਵੀ ਇੰਨੀ ਜਜ਼ਬੇ ਵਾਲੀ ਅਤੇ ਇੰਨੀ ਦ੍ਰਿੜਤਾ ਵਾਲੀ ਇਸ ਕੌਮ, ਇਸ ਖਿੱਤੇ ਦੇ ਵਿੱਚ ਜੰਮੇ ਬੰਦਿਆਂ ਨੇ ਕਿਵੇਂ ਆਪਣੇ ਆਪ ਨੂੰ ਸਿੱਧੇ ਜਾ ਕੇ ਕੁਰਬਾਨੀਆਂ ਲਈ ਪੇਸ਼ ਕੀਤਾ। ਅਤੇ ਅੰਗਰੇਜ਼ ਜਿਹੜੇ ਕਿ ਇਸ ਹੱਦ ਤੱਕ ਝਿਪਣ ਲੱਗ ਗਏ ਵੀ ਹਿੰਦੂ ਅਤੇ ਮੁਸਲਿਮ, ਕਿਉਂਕਿ ਉਸ ਵੇਲੇ ਬਹੁਤ ਬਹੁਗਿਣਤੀ ਸੀਗੇ, ਉਹਨਾਂ ਦੀ ਕੋਸ਼ਿਸ਼ ਸੀ ਵੀ ਇਹਨਾਂ ਨੂੰ ਲੜਾ ਦਈਏ ਤਾਂ ਜੋ ਸਿੱਖ ਜਿਹੜੇ ਸਿੱਖਾਂ ਨੂੰ ਕਮਜ਼ੋਰ ਕੀਤਾ ਜਾਵੇ। ਉਹਦੇ ਲਈ ਜਿਹੜੀ ਸਭ ਤੋਂ ਵੱਡੀ ਇਗਜ਼ਾਮਪਲ ਜਿਹੜੀ ਅਸੀਂ ਜੇ ਦੇਖੀਏ ਨਨਕਾਣਾ ਸਾਹਿਬ ਦਾ ਮੋਰਚਾ, ਕਿਉਂਕਿ ਉਸ ਪਿੱਛੇ ਮੇਨ ਮਨਸ਼ਾ ਜਿਹੜੀ ਹੈ ਅੰਗਰੇਜ਼ਾਂ ਦੀ ਇਹੀ ਕਰਦੀ ਸੀ ਵੀ ਗੁਰਦੁਆਰਿਆਂ 'ਤੇ ਅਸਿੱਧੇ ਢੰਗ ਨਾਲ ਕਬਜ਼ਾ ਕਰਕੇ ਹੀ ਸਿੱਖਾਂ ਨੂੰ ਵੀਕ ਕੀਤਾ ਜਾ ਸਕਦਾ, ਕਿਉਂਕਿ ਸਿੱਖ ਜਿਹੜੀ ਸਾਰੀ ਸ਼ਕਤੀ ਸੀ ਉਹ ਗੁਰੂ ਘਰਾਂ ਤੋਂ ਲੈਂਦੇ ਸੀ, ਉਹ ਗੁਰਬਾਣੀ ਦਾ ਜਿਹੜਾ ਓਟ ਆਸਰਾ ਸੀ ਜਿਹੜੀ, ਚਾਹੇ ਉੱਥੋਂ ਜਿਹੜੀ ਹਮੀਰ ਸਿੰਘ ਨੇ ਗੱਲ ਕੀਤੀ ਵੀ ਸ਼ਾਂਤੀ ਦਾ ਜਿਹੜਾ ਸੰਦੇਸ਼ ਸੀ ਉੱਥੋਂ ਉਹ ਸਾਰੇ ਲੈਂਦੇ ਸੀ, ਤਾਂ ਉਹਨਾਂ ਨੇ ਮਹੰਤਾਂ ਦੇ ਜ਼ਰੀਏ ਜਿਹੜਾ ਹੈ ਉਹ ਗੁਰਦੁਆਰਿਆਂ 'ਤੇ ਕਬਜ਼ੇ ਕਰਾਏ। ਜਦੋਂ ਮਹੰਤ ਨਰਾਇਣ ਦਾਸ ਗੁਰਦੁਆਰਾ ਨਨਕਾਣਾ ਸਾਹਿਬ 'ਤੇ, ਜਿਹੜੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਸੀ, ਉੱਥੇ ਉਹ ਕਬਜ਼ਾ ਕਰ ਲੈਂਦੇ, ਜਮਾ ਲੈਂਦੇ ਨੇ, ਜਦੋਂ ਸਿੱਖਾਂ ਨੂੰ ਇਹ ਪਤਾ ਲੱਗਦਾ ਵੀ ਉੱਥੇ ਸ਼ਰਾਬਾਂ ਪੀਂਦੇ ਨੇ, ਉੱਥੇ ਕੰਜਰੀਆਂ ਨਚਾਈਆਂ ਜਾਂਦੀਆਂ ਨੇ, ਇਸ ਤਰ੍ਹਾਂ ਦੀ ਬੇਹੁਰਮਤੀ ਹੋ ਰਹੀ ਹੈ ਗੁਰੂ ਘਰ ਨਾਲ, ਈਵਨ ਕਿ ਇੱਥੋਂ ਤੱਕ ਹੈ ਵੀ ਇੱਕ ਉੱਥੇ ਆਫਿਸਰ ਆਪਣੀ 13 ਸਾਲਾਂ ਦੀ ਧੀ ਨਾਲ ਜਾਂਦਾ ਅਤੇ ਉਸ ਬੱਚੀ ਨਾਲ ਵੀ ਰਾਤ ਨੂੰ ਬਲਾਤਕਾਰ ਹੋ ਜਾਂਦਾ। ਇਹੋ ਜਿਹੀਆਂ ਘਟਨਾਵਾਂ ਜਦੋਂ ਸਿੱਖਾਂ ਨੂੰ ਪਤਾ ਲੱਗਦੀਆਂ ਤਾਂ ਉਹਨਾਂ ਤੋਂ ਰਿਹਾ ਨਹੀਂ ਜਾਂਦਾ ਅਤੇ ਉਹ ਸਿੱਧੇ ਕੁਰਬਾਨੀ ਦੇਣ ਲਈ ਤਿਆਰ ਜਾਂਦੇ ਨੇ ਉੱਥੇ ਤਿਆਰ ਹੋ ਕੇ, ਹਾਲਾਂਕਿ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਮਹੰਤ ਨਰਾਇਣ ਦਾਸ ਨੇ ਉੱਥੇ ਮਿੱਟੀ ਦਾ ਤੇਲ, ਲੱਕੜਾਂ, ਅਸਲਾ ਕੀ ਕੁਛ ਨਹੀਂ ਉੱਥੇ ਇਕੱਠਾ ਕੀਤਾ ਹੋਇਆ, ਉਹ ਵੀ ਅੰਗਰੇਜ਼ਾਂ ਦੀ ਸ਼ਹਿ 'ਤੇ, ਔਰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਥੇ ਨੂੰ ਉੱਥੇ ਨਾ ਪਹੁੰਚੇ ਜਾਂ ਨਾ ਪਹੁੰਚਿਆ ਜਾਵੇ, ਜਿਹੜਾ ਸ਼ਾਂਤਮਈ ਢੰਗ ਨਾਲ ਉੱਥੇ ਜਾ ਕੇ ਵੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨ ਤੋਂ ਬਿਨਾਂ, ਨਾਮ ਸਿਮਰਨ ਤੋਂ ਬਿਨਾਂ ਕੁਛ ਨਹੀਂ ਕਰਦੇ। ਉਹ ਕਹਿੰਦੇ ਵੀ ਅਸੀਂ ਸਿਰਫ ਅਤੇ ਸਿਰਫ ਆਪਦੇ ਗੁਰੂ ਘਰ ਦੀ ਆਜ਼ਾਦੀ ਲਈ ਆਏ ਹਾਂ ਅਤੇ ਜੋ ਪ੍ਰੋਟੈਸਟ ਕਰਨਾ ਉਹ ਸ਼ਾਂਤਮਈ ਤਰੀਕੇ ਨਾਲ ਕਰਨਾ ਹੈ। ਉੱਥੇ ਕਿਵੇਂ 3 ਦਰਜਨ ਦੇ ਕਰੀਬ ਜਿਹੜੇ ਸਿੱਖਾਂ ਨੂੰ ਮਾਰ ਦਿੱਤਾ ਜਾਂਦਾ ਹੈ, ਜਿਉਂਦਿਆਂ ਨੂੰ ਸਾੜ ਦਿੱਤਾ ਜਾਂਦਾ ਹੈਗਾ, ਉਹ ਆਪਣੇ ਆਪ ਦੇ ਵਿੱਚ ਅੰਗੀਠਾ ਬਣਾਇਆ ਜਾਂਦਾ, ਐਡੀ ਵੱਡੀ ਜਿਹੜੀ ਹਿਸਟੋਰੀਕਲ ਘਟਨਾ ਸੀ ਜੀ। ਅਤੇ ਉਸ ਤੋਂ ਬਾਅਦ ਅੰਗਰੇਜ਼ ਸਰਕਾਰ ਦੀ ਕਿਉਂਕਿ ਸਾਰੀ ਇਨਵੋਲਵਮੈਂਟ ਸੀ ਅਤੇ ਕੋਰਟਾਂ ਨੇ ਵੀ, ਡਿਪਟੀ ਕਮਿਸ਼ਨਰ ਨੇ ਵੀ, ਚੀਫ ਸੈਕਟਰੀ ਨੇ ਵੀ ਸਾਰੇ ਉਹਦੇ 'ਤੇ ਪਰਦੇ ਪਾਉਣ ਦੀ ਜਿਹੜੇ ਆ ਉਹ ਕੋਸ਼ਿਸ਼ ਕੀਤੀ ਗਈ, ਪਰ ਉਹਦੇ ਵਿੱਚ ਅੰਤ ਇਹੀ ਹੋਇਆ ਵੀ ਸਿੱਖਾਂ ਦੀ ਕੁਰਬਾਨੀ ਦੇ ਮੂਹਰੇ ਮਹੰਤ ਨਰਾਇਣ ਦਾਸ ਨੂੰ ਅੰਗਰੇਜ਼ਾਂ ਨੂੰ ਫੜ ਕੇ ਅੰਦਰ ਲੈਣਾ ਪਿਆ। ਉਹਨੂੰ ਸਜ਼ਾ ਵੀ ਹੋਈ, ਹਾਲਾਂਕਿ ਅੰਗਰੇਜ਼ਾਂ ਦੀ ਬਹੁਤ ਕੋਸ਼ਿਸ਼ ਸੀ ਵੀ ਨਰਾਇਣ ਦਾਸ ਨੂੰ ਕਿਵੇਂ ਨਾ ਕਿਵੇਂ ਬਚਾਇਆ ਜਾਵੇ, ਪਰ ਉਹ ਨਹੀਂ ਬਚਾ ਸਕੇ। ਉਹਦਾ ਕਾਰਨ ਇੱਕੋ ਹੀ ਸੀ, ਪ੍ਰੈਸ਼ਰ ਸੀ, ਸਿੱਖਾਂ ਦਾ ਸ਼ਾਂਤਮਈ ਜਿਹੜਾ ਉਹ ਪ੍ਰੋਟੈਸਟ ਸੀ, ਸੰਘਰਸ਼ ਸੀ। ਉਸ ਤੋਂ ਬਾਅਦ ਕੁੰਜੀਆਂ ਦੇ ਮੋਰਚੇ ਦੀ ਜਿਹੜੀ ਆ ਉਹ ਬੜੀ ਹਿਸਟੋਰੀਕਲ ਲੜਾਈ ਸੀ, ਜਦੋਂ ਮਹਾਤਮਾ ਗਾਂਧੀ ਨੇ ਕਿਹਾ ਸੀ ਵੀ ਅਸੀਂ ਜਿਹੜੀ ਹੈ ਆਜ਼ਾਦੀ ਦੀ ਪਹਿਲੀ ਲੜਾਈ ਅਸੀਂ ਜਿੱਤ ਲਈ ਹੈ, ਕਿਉਂਕਿ ਦਰਬਾਰ ਸਾਹਿਬ ਅੰਮ੍ਰਿਤਸਰ 'ਤੇ ਸਿੱਖਾਂ ਦਾ ਕੰਟਰੋਲ ਤਾਂ ਹੋ ਗਿਆ ਪਰ ਤੋਸ਼ਾਖਾਨੇ ਦੀਆਂ ਚਾਬੀਆਂ ਅੰਗਰੇਜ਼ਾਂ ਨੇ ਆਪਦੇ ਕੋਲ ਰੱਖੀਆਂ ਹੋਈਆਂ ਸੀ। ਜਿੰਨਾ ਚਿਰ ਤੋਸ਼ਾਖਾਨੇ ਦੀਆਂ ਚਾਬੀਆਂ ਨਹੀਂ ਸੀ ਇਹਨਾਂ ਨੂੰ ਮਿਲਦੀਆਂ, ਉਹਨਾਂ ਚਿਰ ਸਿੱਖ ਸਮਝਦੇ ਸੀ ਵੀ ਸਾਡੇ ਪੱਲੇ ਕੁਛ ਨਹੀਂ, ਪਰ ਉਹ ਚਾਹੁੰਦੇ ਸੀ ਵੀ ਜਿਹੜਾ ਆਰਥਿਕ ਕੰਟਰੋਲ ਹੈ ਅਸੀਂ ਆਪਦੇ ਕਿਸੇ ਬੰਦੇ ਦੇ ਹੱਥ ਦੇ ਕੇ ਉਹ ਕੰਟਰੋਲ ਆਪਦਾ ਰੱਖਿਆ ਜਾਵੇ। ਉੱਥੇ ਵੀ ਬਹੁਤ ਕੁਰਬਾਨੀਆਂ ਹੋਈਆਂ, ਜਦੋਂ ਅਸੀਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਜਾ ਕੇ ਅੰਗਰੇਜ਼ ਕਿਵੇਂ, ਜਿਹਨਾਂ ਨੇ ਸਿੱਖਾਂ ਨੇ ਗਾਤਰੇ ਬਾਹਰ ਦੀ ਪਾਏ ਹੁੰਦੇ ਕੱਪੜਿਆਂ ਦੇ, ਜਿਹਨਾਂ ਨੇ ਕਾਲੀਆਂ ਪੱਗਾਂ ਬੰਨੀਆਂ ਹੁੰਦੀਆਂ, ਉਹਨਾਂ ਨੂੰ ਉਹਨਾਂ 'ਤੇ ਕਿਵੇਂ ਤਸ਼ੱਦਦ ਹੁੰਦਾ ਹੈਗਾ, ਅਤੇ ਇਹੀ ਸਾਰਾ ਘਟਨਾਕ੍ਰਮ ਵਾਪਰਿਆ ਗੁਰੂ ਕੇ ਬਾਗ ਦੇ ਮੋਰਚੇ 'ਚ। ਗੁਰੂ ਕੇ ਬਾਗ ਦੇ ਮੋਰਚੇ 'ਚ ਵੀ ਸਿੱਖਾਂ ਨਾਲ ਜੋ ਅਨਿਆਏ ਹੋਇਆ, ਪਰ ਇਹ ਜਿਹੜੀਆਂ ਲੜਾਈਆਂ ਨੇ ਇਹ ਮਿਸਾਲੀ ਨੇ, ਉੱਥੋਂ ਇਹ ਪਤਾ ਲੱਗਦਾ ਵੀ ਇਸ ਖਿੱਤੇ ਦੇ ਲੋਕ ਜਿਹੜੇ ਹੈ
ਉਹ ਮੈਂ ਹਿੰਦੁਸਤਾਨ ਹੀ ਕਹੂੰ ਨਹੀਂ ਕਹੂੰਗਾ ਜੀ, ਉਹ ਸਾਰੀ ਦੁਨੀਆ 'ਚ ਹੀ ਇੱਕ ਵੱਖਰੇ ਨੇ, ਵੱਖਰਾ ਜਜ਼ਬਾ ਰੱਖਦੇ ਨੇ, ਅਤੇ ਇਸ ਸਾਰੇ ਦੌਰ ਦੇ ਵਿੱਚੋਂ ਹੀ ਅਕਾਲੀ ਦਲ ਜਿਹੜਾ ਉਹ ਨਿਕਲ ਜਾਏਗਾ। ਅਤੇ ਇਸ ਤਰੀਕੇ ਨਾਲ ਅਸੀਂ ਇਹ ਵੇਖਦੇ ਹਾਂ ਕਿ ਅਕਾਲੀ ਦਲ ਦੇ ਰੂਪ ਵਿੱਚ ਇੱਕ ਇਹੋ ਜਿਹੀ ਸਿਆਸੀ ਜਮਾਤ ਜਿਹੜੀ ਹੈ ਪੰਜਾਬ ਦੇ ਵਿੱਚ ਹੋਣ ਦੇ ਵਿੱਚ ਆਉਂਦੀ ਹੈ, ਜਿਹੜੀ ਕਿ ਬਸਤੀਵਾਦ ਦੇ ਵਿਰੁੱਧ ਖੜ੍ਹੀ ਹੁੰਦੀ ਹੈ, ਸਾਮਰਾਜ ਦੇ ਵਿਰੁੱਧ ਖੜ੍ਹੀ ਹੁੰਦੀ ਹੈ, ਔਰ ਉਸ ਵੇਲੇ ਦੀਆਂ ਜਿਹੜੀਆਂ ਦੂਸਰੀਆਂ ਦੇਸ਼ ਭਗਤ ਜਿਹੜੀਆਂ ਜਮਾਤਾਂ ਨੇ ਉਹਨਾਂ ਨੇ ਸਹਿਯੋਗ ਕਰਕੇ ਆਜ਼ਾਦੀ ਦੀ ਲੜਾਈ ਦੇ ਵਿੱਚ ਪੂਰੇ ਜੀ ਜਾਨ ਦੇ ਨਾਲ ਕੁੱਦੀ ਹੈ, ਜਦੋਂ ਕਿ ਉਸ ਵੇਲੇ ਦੀਆਂ ਕੁਛ ਹੋਰ ਜਮਾਤਾਂ ਜਿਹੜੀਆਂ ਹੈਗੀਆਂ ਸੀ, ਜਿਹੜੀਆਂ ਧਾਰਮਿਕ ਲੀਹਾਂ ਦੇ ਉੱਤੇ ਜਿਹੜੀਆਂ ਹੈਗੀਆਂ ਸੀ, ਜਿਹਨਾਂ ਜਿਹੜੀਆਂ ਜਥੇਬੰਦ ਹੋਈਆਂ ਸੀ, ਉਹ ਅੰਗਰੇਜ਼ਾਂ ਦੇ ਨਾਲ ਖਲੋਂਦੀਆਂ ਨੇ, ਪਰ ਅਕਾਲੀ ਦਲ ਇੱਕ ਇਹੋ ਜਿਹੀ ਇਤਿਹਾਸਿਕ ਜਮਾਤ ਦੇ ਰੂਪ ਵਿੱਚ ਸਾਹਮਣੇ ਆਉਂਦਾ ਹੈ, ਜਿਹਦਾ ਕਿ ਖਾਸਾ ਜਿਹੜਾ ਹੈ ਉਹ ਬਸਤੀਵਾਦ ਦੀ ਵਿਰੋਧੀ ਹੈ। ਅਤੇ ਉਸ ਲਹਿਰ ਨੂੰ ਅੱਗੇ ਵੱਧਦਿਆਂ ਜਿਹੜਾ ਹੈ ਉਹ ਕਈ ਜਿਹੜੀ ਹੈ ਉਹਨੂੰ ਲੰਘਣਾ ਪੈਂਦਾ ਹੈ, ਇਤਿਹਾਸਿਕ ਕੜਵੱਲਾਂ ਦੇ ਥਾਣੀ ਲੰਘਣਾ ਪੈਂਦਾ, ਜਿਹਦੇ ਵਿੱਚ ਕਿ ਵੱਡੇ ਸਵਾਲ ਨੇ ਕਿ ਪੰਜਾਬ ਦੀ ਵੰਡ ਹੋਏ ਜਾਂ ਨਾ ਹੋਏ, ਅਤੇ ਪੰਜਾਬ ਦੀ ਵੰਡ ਜੇ ਹੋਏ ਤਾਂ ਅਸੀਂ ਕੀ ਕਰਨਾ ਹੈ। ਇਹ ਬਹੁਤ ਮੁਸ਼ਕਲਾਂ ਵਾਲੇ ਸਮੇਂ ਸੀ ਜਿਨ੍ਹਾਂ 'ਚੋਂ ਲੰਘਦਾ ਹੋਇਆ ਜਿਹੜਾ ਹੈ ਪੰਜਾਬ ਜਿਹੜਾ ਹੈ ਉਹ 1947 ਦੀ ਵੰਡ ਵੇਖਦਾ, ਜਿਹਦੇ ਵਿੱਚ 5 ਤੋਂ 10 ਲੱਖ ਲੋਕਾਂ ਦੀਆਂ ਮੌਤਾਂ ਜਿਹੜੀਆਂ ਹੁੰਦੀਆਂ ਨੇ, ਔਰ ਕਰੋੜ ਲੋਕ ਜਿਹੜੇ ਹੈ ਉਹ ਬੇਘਰ ਹੁੰਦੇ ਹੈ। ਔਰ ਇਹ ਜਿਹੜਾ ਸਮਾਂ ਹੈ ਮੁਸ਼ਕਲਾਂ ਵਾਲਾ, ਇਹਦੇ ਬਾਰੇ ਤੁਸੀਂ ਹਮੀਰ ਸਿੰਘ ਜੀ ਕੁਛ ਕਹਿਣਾ ਚਾਹੋਗੇ? 47 ਦਾ ਆਪਣੇ ਆਪ ਦੇ ਵਿੱਚ ਹੀ, ਖੈਰ ਇਸ ਖਿੱਤੇ ਦੇ ਵਿੱਚ ਐਕਚੁਅਲੀ ਵੰਡ ਤਾਂ ਪੰਜਾਬ ਅਤੇ ਬੰਗਾਲ ਦੀ ਉਹ ਹੋਈ ਹੈ ਜਿਹੜੀ ਦੇਸ਼ ਦੀ ਵੰਡ ਅਸੀਂ ਕਹਿੰਦੇ ਹਾਂ, ਅਤੇ ਸਭ ਤੋਂ ਜ਼ਿਆਦਾ ਪੰਜਾਬੀ ਮਰੇ ਨੇ ਉਹਦੇ ਵਿੱਚ ਜਿੰਨੇ ਵੀ ਲੋਕ ਸੀਗੇ, ਔਰ ਇਸ ਖਿੱਤੇ 'ਚ ਮੁਸਲਿਮ ਬਹੁ ਗਿਣਤੀ ਦੀ ਸੀ, ਹਿੰਦੂ ਸੈਕੰਡ ਸੀ, ਅਤੇ ਸਿੱਖ ਤਾਂ ਸਾਰੇ 13-14% ਦੇ ਉਸ ਲੈਵਲ 'ਤੇ ਸੀ, ਪਰ ਫਿਰ ਵੀ ਇੱਕ ਪ੍ਰਭਾਵ ਸੀ। ਜਿਵੇਂ ਰਾਜਮੋਹਨ ਗਾਂਧੀ ਆਪਣੀ ਪੰਜਾਬ ਬਾਰੇ ਕਿਤਾਬ 'ਚ ਕਹਿੰਦੇ ਨੇ ਕਿ ਐਡੀ ਘੱਟ ਗਿਣਤੀ ਹੋਣ ਦੇ ਬਾਵਜੂਦ ਮਹਾਰਾਜਾ ਰਣਜੀਤ ਸਿੰਘ ਵੇਲੇ ਸਿੱਖਾਂ ਨੇ ਉਹ ਸਪੇਸ ਕਿਵੇਂ ਭਰ ਲਈ, ਉਹ ਰੂਲਰ ਉਹ ਰਾਜੇ ਕਿਵੇਂ ਬਣ ਗਏ, ਉਹ ਕਿਹੜੀਆਂ ਕੁਆਲਿਟੀਜ਼ ਸੀਗੀਆਂ, ਉਹ ਕਿਹੜੇ ਗੁਣ ਸੀ ਜਿਹਦੇ ਕਰਕੇ ਇਹ ਬਣ ਗਏ, ਔਰ ਉਹ ਉਹੀ ਗੁਣ ਸੀ ਕਿ ਗਿਣਤੀ ਨਹੀਂ, ਕੁਆਲਿਟੀ ਅਤੇ ਜਜ਼ਬਾ ਸਭ ਤੋਂ ਮਹੱਤਵਪੂਰਨ ਹੁੰਦਾ। ਪਰ ਜਦੋਂ ਫਿਰ ਇਹ ਵੰਡ ਹੋਈ, ਵੰਡ ਤਾਂ ਗਿਣਤੀ ਨਾਲ ਹੋਣ ਲੱਗ ਗਈ ਕਿ ਤੁਹਾਡੀ ਆਬਾਦੀ ਕਿੰਨੀ ਹੈ, ਕਿੱਥੇ ਕਿੱਥੇ ਤੁਸੀਂ ਬਹੁ ਗਿਣਤੀ ਦੇ ਵਿੱਚੋਂ, ਅਤੇ ਬਹੁ ਗਿਣਤੀ ਦੇ ਵਿੱਚ ਹੋਣ ਦੇ ਲਈ ਤਾਂ ਬਹੁਤ ਛੋਟਾ ਕਿੱਸਾ, ਡੇਢ ਤਹਿਸੀਲ ਆਉਂਦੀ ਹੈ ਜੇ ਤੁਸੀਂ ਇਕੱਲੇ ਐਜ ਏ ਸਿੱਖ ਸਟੇਟ ਲੈਣ ਦੀ ਗੱਲ ਕਰਦੇ ਹੋ। ਤਾਂ ਮੈਨੂੰ ਲੱਗਦਾ ਕਿ ਉਦੋਂ ਦੇ ਸਿੱਖ ਲੀਡਰਾਂ ਨੇ ਮੁਕਾਬਲ ਤਾਂ ਠੀਕ ਹੀ ਸੋਚਿਆ ਕਿ ਓਡੀ ਛੋਟੀ ਸਟੇਟ ਲੈ ਕੇ ਜਾਂ ਉਸ ਲੈਵਲ 'ਤੇ ਕੀ ਕੀਤਾ ਜਾ ਸਕਦਾ ਸੀ ਉਸ ਲੈਵਲ ਦੇ ਉੱਤੇ। ਦੂਜੀ ਗੱਲ ਇਹ ਵੀ ਸੀ, ਸ਼ਾਇਦ ਇਹ ਵੀ ਗੱਲ ਸੀ ਕਿ ਦੂਜੀ ਸੰਸਾਰ ਜੰਗ ਤੋਂ ਬਾਅਦ ਇਹ ਗੱਲ ਵੀ ਮੰਨੀ ਜਾਣ ਲੱਗ ਗਈ ਕਿ ਇੱਕ ਧਰਮ ਆਧਾਰਿਤ ਸਟੇਟਾਂ ਦਾ ਦੌਰ ਖਤਮ ਹੋ ਚੁੱਕਿਆ ਸੀ, ਔਰ ਬਹੁਤੇ ਮਲਟੀਪਲ ਜਿਹੜੇ ਧਾਰਮਿਕ ਨਸਲੀ ਔਰ ਭਾਸ਼ਾਈ ਰਾਜਾਂ ਦਾ ਦੌਰ ਸੀ ਜਿੱਥੇ ਧਰਮ ਨਿਰਪੱਖਤਾ ਮੇਨ ਰੂਪ ਦੇ ਵਿੱਚ ਸਾਹਮਣੇ ਸੀ। ਸਿੱਖੀ ਦੇ ਵਿੱਚ ਇਨਬਿਲਟ ਇਹ ਧਰਮ ਨਿਰਪੱਖਤਾ ਦਾ ਕਿਤੇ ਨਾ ਕਿਤੇ ਜਜ਼ਬਾ ਮੌਜੂਦ ਹੈ, ਇਸ ਲਈ 47 ਦੇ ਵਿੱਚ ਸਾਰੀਆਂ ਚੀਜ਼ਾਂ ਦੇ ਬਾਵਜੂਦ ਉਹਨਾਂ ਨੇ ਇਹ ਲਿਆ। ਪਰ ਹਾਂ, ਇੱਕ ਗੱਲ ਜ਼ਰੂਰ ਹੋਈ ਕਿ ਤੁਰੰਤ ਬਾਅਦ ਜਿਹੋ ਜਿਹਾ ਸੰਵਿਧਾਨ ਇਹ ਚਾਹੁੰਦੇ ਸੀ, ਜਿਹੋ ਜਿਹਾ ਫੈਡਰਲ ਢਾਂਚਾ ਚਾਹੁੰਦੇ ਸੀ, ਜਿੰਨੇ ਤਾਕਤਾਂ ਰਾਜਾਂ ਨੂੰ ਚਾਹੁੰਦੇ ਸੀ ਉਹ ਨਾ ਮਿਲਣ ਦੇ ਕਰਕੇ ਇਹਨਾਂ ਨੂੰ ਤੁਰੰਤ ਫਿਰ ਲੜਾਈ ਦੇ ਫਰੰਟ ਦੇ ਵਿੱਚ ਵੀ ਰਹਿਣਾ ਪਿਆ। ਔਰ ਜੇਕਰ ਅਸੀਂ ਪੰਜਾਬੀ ਸੂਬੇ ਦੇ ਮੋਰਚੇ ਦੀ ਗੱਲ ਕਰਦੇ ਹਾਂ, ਦੇਖਦੇ ਹਾਂ ਤਾਂ ਜਦੋਂ ਉਹ 1 ਨਵੰਬਰ ਨੂੰ ਦੇ ਵੀ ਦਿੱਤਾ ਜਾਂਦਾ, ਅਕਾਲੀ ਦਲ ਦੀ ਵਰਕਿੰਗ ਕਮੇਟੀ ਫਿਰ ਸੰਤ ਫਤਿਹ ਸਿੰਘ ਨੂੰ ਮੋਰਚਾ ਡਿਕਟੇਟਰ ਬਣਾਉਂਦੀ ਹੈ ਕਿ ਸਾਨੂੰ ਮਨਜ਼ੂਰ ਨਹੀਂ ਹੈ, ਅਧੂਰਾ ਸੂਬਾ। ਹਾਲਾਂਕਿ ਜੇ ਸਹੀ ਅਰਥਾਂ 'ਚ ਪੰਜਾਬੀ ਭਾਸ਼ਾ ਸੂਬਾ ਮਿਲ ਜਾਂਦਾ, ਸਿੱਖ ਬਹੁ ਗਿਣਤੀ 'ਚ ਨਹੀਂ ਸੀ ਉਹਦੇ 'ਚ, ਤਾਂ ਹਿੰਦੂ 57% ਬਣਦੇ ਸੀ, ਪਰ ਉਹ ਫਿਰ ਵੀ ਨਹੀਂ। ਹਾਲਾਂਕਿ ਉਹਨਾਂ ਨੇ ਮਰਨ ਵਰਤ ਵੀ ਰੱਖਿਆ, ਮਰਨ ਵਰਤ ਨਹੀਂ ਪ੍ਰੋਪਰ ਉਸ ਲੈਵਲ 'ਤੇ, ਉਦੋਂ ਬਾਅਦ ਵੀ ਚੱਲ ਸਕਿਆ, ਉਹ ਨਹੀਂ ਪੰਜਾਬੀ ਭਾਸ਼ਾ ਮਿਲਿਆ। ਇਸ ਕਰਕੇ ਉਹ ਗੱਲ ਇੱਕ ਗੱਲ ਨੂੰ ਤੋੜਦੀ ਹੈ ਜਿਹੜੇ ਇਹ ਵਿਆਖਿਆ ਕਰਦੇ ਨੇ ਸਿੱਖੇ ਦੇ ਮਾਮਲੇ 'ਚ ਕਿ ਕੇਵਲ ਸਿੱਖ ਰਾਜ ਚਾਹੁੰਦੇ ਸੀ ਉਸ ਖਿੱਤੇ ਦੇ ਵਿੱਚ, ਉਹ ਐਕਚੁਅਲੀ ਬੋਲੀ ਦੇ ਆਧਾਰ 'ਤੇ ਪੰਜਾਬੀ ਰਾਜ 'ਤੇ ਲੜਾਈ ਲੜੀ ਗਈ, ਉਦੋਂ ਬਾਅਦ ਜਿਹੜੀ ਲੜੀ ਗਈ, ਚਾਹੇ ਬਹੁ ਗਿਣਤੀ ਕੋਈ ਵੀ ਆਉਂਦੀ ਸੀ ਉਸ ਪੰਜਾਬੀ ਸੂਬੇ ਦੇ ਵਿੱਚ। ਇਹ ਇੱਕ ਹੋਰ ਵੀ ਸੈਕੂਲਰ ਇੱਕ ਐਂਗਲ ਦਿੰਦੀ ਹੈ ਪੰਜਾਬ ਨੂੰ, ਪੰਜਾਬੀਅਤ ਦੇ ਐਂਗਲ ਤੋਂ, ਪੰਜਾਬੀ ਸੂਬੇ ਦੀ ਲਹਿਰ ਨੂੰ ਉਸ ਪੱਧਰ ਦੇ ਉੱਤੇ ਦਿੰਦੀ ਹੈ। ਔਰ ਉਹ ਚੱਲਦੇ ਚੱਲਦੇ ਲੜਾਈਆਂ ਉਦੋਂ ਵੀ ਸਿੱਖਾਂ 'ਚ ਹੋਈਆਂ, ਚਾਹੇ ਉਹ ਮਾਸਟਰ ਜੀ ਅਤੇ ਫਤਿਹ ਸਿੰਘ ਦੀ ਕਲੇਸ਼ ਸੀ ਜਾਂ ਲੜਾਈਆਂ ਹੋਈਆਂ, ਪਰ ਉਹ ਕਿਸੇ ਨਾ ਕਿਸੇ ਰੂਪ 'ਚ ਸਿਧਾਂਤਕ ਸੀ। ਉਹਦੇ 'ਚ ਕੋਈ ਨਾ ਲਾਲਚ ਦਾ ਸਵਾਲ ਸੀ, ਨਾ ਕਰਪਸ਼ਨ ਦਾ ਸਵਾਲ ਸੀ, ਨਾ ਕਿਸੇ ਮਾਮਲੇ ਦਾ ਕੋਈ ਇਹੋ ਜਿਹਾ ਸਵਾਲ ਸੀ। ਉਹ ਸਿਧਾਂਤਕ ਲੜਾਈਆਂ ਤਾਂ ਕਿਸੇ ਵੀ ਕਮਿਊਨਿਟੀ 'ਚ, ਕਿਸੇ ਪਾਰਟੀ 'ਚ, ਕਿਤੇ ਹੋਰ ਸੰਭਵ ਨੇ, ਕਿਤੇ ਵੀ ਹੋ ਸਕਦੀਆਂ ਨੇ, ਔਰ ਬਖਰੇਵੇਂ ਹੋ ਸਕਦੇ ਨੇ। ਜੋ ਵੀ ਹੋਏ, ਅਸੀਂ ਇਹ ਕਹਿ ਸਕਦੇ ਹਾਂ ਕਿ ਅਕਾਲੀ ਦਲ ਨੇ ਜਿਹੜੀ ਸੀ ਪੰਜਾਬੀ ਸੂਬੇ ਦੀ ਸਥਾਪਨਾ ਦੇ ਲਈ
ਉਹ ਇੱਕ ਇਤਿਹਾਸਿਕ ਲੜਾਈ ਲੜੀ ਔਰ ਪੰਜਾਬੀ ਸੂਬੇ ਦੀ ਸਥਾਪਨਾ ਜਿਹੜੀ ਸੀ ਉਹ ਹੋਈ ਪੰਜਾਬ ਭਾਸ਼ਾ ਦੇ ਪੰਜਾਬੀ ਭਾਸ਼ਾ ਦੇ ਆਧਾਰ ਦੇ ਉੱਤੇ ਜਿਸ ਦੇ ਨਾਲ ਪੰਜਾਬ ਨੂੰ ਬਹੁਤ ਫਾਇਦੇ ਵੀ ਹੋਏ ਪੰਜਾਬ ਨੂੰ ਨੁਕਸਾਨ ਵੀ ਹੋਏ ਔਰ ਪੰਜਾਬੀ ਭਾਸ਼ਾ ਜਿਹੜੀ ਹੈ ਉਹ ਪੱਕੇ ਪੈਰਾਂ 'ਤੇ ਵੀ ਹੋਈ ਪਰ ਬਹੁਤ ਸਾਰੇ ਪੰਜਾਬੀ ਬੋਲਣ ਵਾਲੇ ਲੋਕ ਜਿਹੜੇ ਸੀ ਉਹ ਬਾਹਰ ਵੀ ਰਹਿ ਗਏ ਔਰ ਪੰਜਾਬੀ ਜਿਹੜੇ ਵੱਡੇ ਖਿੱਤੇ 'ਚ ਪੜ੍ਹਾਈ ਜਾਂਦੀ ਸੀ ਉਹਦੇ ਗੱਲੋਂ ਵੀ ਘਾਟਾ ਪਿਆ ਕਿ ਹੁਣ ਪੰਜਾਬੀ ਉਨੇ ਵੱਡੇ ਖਿੱਤੇ ਵਿੱਚ ਨਹੀਂ ਪੜ੍ਹਾਈ ਜਾਂਦੀ ਪਰ ਹੁਣ ਇਹ ਜ਼ਰੂਰ ਹੋਇਆ ਕਿ ਪੰਜਾਬੀ ਭਾਸ਼ਾ ਆਪਣੇ ਸੂਬੇ ਦੇ ਵਿੱਚ ਜਿਹੜੀ ਹੈ ਉਹਦੇ ਵੱਲ ਕੋਈ ਉਂਗਲ ਕਰਕੇ ਨਹੀਂ ਵੇਖ ਸਕਦਾ ਇਹ ਪੰਜਾਬੀ ਭਾਸ਼ਾ ਨੂੰ ਇਹਦੇ ਸੰਬੰਧ ਵਿੱਚ ਬਹੁਤ ਵੱਡਾ ਫਾਇਦਾ ਹੋਇਆ ਇਸ ਸੰਬੰਧ ਵਿੱਚ ਔਰ ਇਸ ਤੋਂ ਬਾਅਦ ਜਿਹੜਾ ਦੌਰ ਆਉਂਦਾ ਹੈ ਉਹਦੇ ਵਿੱਚ ਅਕਾਲੀ ਦਲ ਜਿਹੜਾ ਹੈ ਉਹ ਆਪਣੀ ਸਿਆਸੀ ਉਹ ਤਾਕਤ ਜਿਹੜੀ ਹੈ ਉਹਦੀ ਵੱਧਦੀ ਹੈ ਔਰ ਉਹਦੀ ਸਰਕਾਰ ਬਣਦੀ ਹੈ ਔਰ ਜਿਹੜੀ ਹੈ ਪਹਿਲੀ ਜਿਹੜੀ ਸਰਕਾਰ ਹੈ ਉਹ ਜਸਟਿਸ ਗੁਰਨਾਮ ਸਿੰਘ ਦੀ ਅਗਵਾਈ ਦੇ ਵਿੱਚ ਬਣਦੀ ਹੈ ਤੁਸੀਂ ਦਵਿੰਦਰ ਜੀ ਇਹਦੇ ਬਾਰੇ ਕੁਛ ਕਹਿਣਾ ਚਾਹੋਗੇ ਇਹ ਜਿਹੜਾ ਜਿਹੜੀ ਇਹ ਵਿਕਾਸ ਜਿਹੜਾ ਹੁੰਦਾ ਹੈ ਅੱਗੇ ਵਾਲਾ ਜਿਹੜਾ ਹੈਗਾ ਪੰਜਾਬ ਦਾ ਜੇ ਤੁਸੀਂ ਰਾਜਨੀਤਿਕ ਇਤਿਹਾਸ ਦੇਖੀਏ ਤਾਂ ਸਭ ਤੋਂ ਵੱਧ ਰਾਜ ਜੇ ਕੀਤਾ ਤਾਂ ਅਕਾਲੀ ਦਲ ਨੇ ਕੀਤਾ ਹੈਗਾ ਪੰਜਾਬੀ 1966 ਤੋਂ ਬਾਅਦ ਦਾ ਜੇ ਅਸੀਂ ਸਾਰਾ ਦੌਰ ਦੇਖੀਏ ਪਰ ਇਸ ਦੌਰ ਦੇ ਵਿੱਚ ਜੇ ਅਸੀਂ ਇਹ ਦੇਖੀਏ ਵੀ 99 ਸਾਲਾਂ ਦਾ ਜਿਹੜਾ ਕਿਸੇ ਵੀ ਪਾਰਟੀ ਦਾ ਸਫ਼ਰ ਹੈ ਉਹ ਬੜਾ ਸ਼ਾਨਾ ਮਤਾ ਸਫ਼ਰ ਹੋਣਾ ਚਾਹੀਦਾ ਹੈਗਾ ਜਦੋਂ ਅਸੀਂ 99 ਸਾਲ ਦੇ ਵਿੱਚ ਪਹੁੰਚਦੇ ਹਾਂ ਤਾਂ ਅਸੀਂ ਇੱਕ ਐਸੇ ਦੌਰ ਦੇ ਵਿੱਚ ਉੱਥੇ ਆਉਣ ਤੋਂ ਪਹਿਲਾਂ ਜਿਹੜਾ ਪਹਿਲਾਂ ਹੀ ਜਿਹੜੀ ਲੋਕਾਂ ਦਾ ਜਿਹੜਾ ਤਜਰਬਾ ਹੈ ਕਿ ਜਸਟਿਸ ਗੁਰਨਾਮ ਸਿੰਘ ਹੋਣਾਂ ਦੀ ਸਰਕਾਰ ਬਾਜ ਪ੍ਰਕਾਸ਼ ਸਿੰਘ ਬਾਦਲ ਦੀਆਂ ਸਰਕਾਰਾਂ ਪਹਿਲੀਆਂ ਸਰਕਾਰਾਂ ਉਹਨਾਂ 'ਚ ਕਿਸ ਤਰੀਕੇ ਦਾ ਸੀ ਜਾਂ ਕੁਛ ਉਹਦੇ ਬਾਰੇ ਕਹਿਣਾ ਚਾਹੋ ਬੇਸਿਕਲੀ ਜਿਹੜੀਆਂ ਉਹ ਸਰਕਾਰਾਂ ਸੀ ਇੱਕ ਤਾਂ ਅਕਾਲੀ ਦਲ ਬਾਰੇ ਹਮੇਸ਼ਾ ਇਹ ਧਾਰਨਾ ਰਹੀ ਕਿਉਂਕਿ ਉਹ ਸਰਕਾਰਾਂ ਉਹ ਸੀ ਕਦੇ 5 ਸਾਲ ਅਕਾਲੀ ਦਲ ਨੇ ਪੂਰੇ ਹੀ ਨਹੀਂ ਸੀ ਕੀਤੇ ਇਹਨਾਂ ਦੇ ਵਿੱਚ ਆਪਸੀ ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਸੀ ਲਕਸ਼ਮਣ ਸਿੰਘ ਗਿੱਲ ਦੀ ਸਰਕਾਰ ਆ ਗਈ ਫਿਰ ਉਹ ਟੁੱਟ ਗਈ ਫਿਰ ਕਾਂਗਰਸ ਦੀ ਆ ਗਈ ਫਿਰ ਬਾਦਲ ਦੀ ਸਰਕਾਰ ਵੀ ਉਦੋਂ ਬਾਅਦ ਜਿਹੜੀ ਪਹਿਲੀ ਸਰਕਾਰ ਅਕਾਲੀ ਦਲ ਦੀ ਕਦੇ 5 ਸਾਲ ਪੂਰੇ ਕੀਤੇ ਤਾਂ 1997 ਦੇ ਵਿੱਚ ਜਿਹੜੀ ਸਰਕਾਰ ਬਣੀ ਸੀ ਉਹ ਪਹਿਲੀ ਵਾਰੀ ਸੀ ਜਦੋਂ ਪੂਰੇ ਕੀਤੇ ਈਵਨ ਕਿ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਵੀ ਜਿਹੜੀ 1985 'ਚ ਬਣੀ ਉਹ ਵੀ ਆਪਦੀ ਟਨਿਓਰ ਪੂਰੀ ਨਹੀਂ ਸੀ ਕਰ ਸਕੀ ਪਰ ਅਕਾਲੀ ਦੇ ਦਲ ਦੇ ਨਾਲ ਵਾਦ ਵਿਵਾਦ ਹਮੇਸ਼ਾ ਜੁੜੇ ਰਹੇ ਜੇ ਅਸੀਂ 1977 ਵਾਲੀ ਅਕਾਲੀ ਦਲ ਦੀ ਸਰਕਾਰ ਲੈ ਲਈਏ ਤਾਂ ਜਿਹੜਾ ਨਿਰੰਕਾਰੀ ਕਾਂਡ ਹੋਇਆ ਉੱਥੋਂ ਹੀ ਅਸੀਂ ਮੁੱਢ ਵੱਜਦਾ ਮੰਨਦੇ ਹਾਂ ਵੀ ਜਿਹੜਾ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਜਿਹੜਾ ਉਸ ਤੋਂ ਇਮੀਡੀਏਟ ਬਾਅਦ ਜਿਹੜਾ ਉਹ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਂਦਾ ਹੈਗਾ ਉਹ ਪੰਜਾਬ ਨੂੰ ਬੜਾ 2.5 ਦਹਾਕੇ ਤੱਕ ਕਾਲੇ ਦੌਰ ਦਾ ਸੰਤਾਪ ਜਿਹੜਾ ਉਹ ਭੋਗਣਾ ਪਿਆ ਉਹਦੇ ਵਿੱਚ ਹੀ ਬਰਨਾਲਾ ਸਰਕਾਰ ਬਣਦੀ ਹੈ ਫਿਰ ਜਿਹੜੀ 97 ਤੋਂ ਬਾਅਦ ਜਿਹੜੀ ਅਕਾਲੀ ਦਲ ਦੇ ਵਿੱਚ ਥੋੜ੍ਹੀ ਜਿਹੀ ਸਟੇਬਿਲਿਟੀ ਆਈ ਪਰ ਇੱਕ ਦੌਰ ਜਿਹੜਾ ਉਹ ਨਵਾਂ ਆਇਆ 97 ਤੋਂ ਬਾਅਦ ਜਿਹੜੇ ਫਿਰ ਪੁੱਤਰ ਮੋਹ ਜਾਗਿਆ ਜਿਹੜੇ ਮਜੋਰਿਟੀ ਜਿਹੜੇ ਆ ਅਕਾਲੀ ਲੀਡਰਸ ਨੂੰ ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸਾਰੇ ਹੀ ਅਕਾਲੀ ਦਲ ਦੇ ਜਿਹੜੇ ਲੀਡਰ ਸੀ ਪਰਿਵਾਰਵਾਦ ਜਿਹੜਾ ਉਹ ਭਾਰੀ ਹੋ ਗਿਆ ਉਸ ਤੋਂ ਪਹਿਲਾਂ ਜਿਹੜਾ ਅਸੀਂ ਦੇਖਦੇ ਹਾਂ ਇਸ ਹੱਦ ਤੱਕ ਗਿਰਾਵਟ ਜਾਂ ਪਰਿਵਾਰਵਾਦ ਜਿਹੜਾ ਉਹ ਜਿੱਦਾਂ ਹਮੀਰ ਸਿੰਘ ਹੁਣੀ ਕਹਿੰਦੇ ਵੀ ਜਿਹੜੇ ਜਿਹੜੀ ਗੱਲ ਹੈ ਜਿਹਨੂੰ ਦੂਸਰੇ ਰੂਪ 'ਚ ਕਹੀਏ ਕਿ ਆਪਣੀ ਸਿਆਸਤ 'ਤੇ ਵੱਖਰੀ ਹੁੰਦੀ ਸੀ ਹਾਂਜੀ ਵਿਚਾਰ ਵੱਖਰੇ ਹੁੰਦੇ ਸੀ ਪਰ ਉਹ ਕਿਸੇ ਤਰੀਕੇ ਦੀ ਹੋਰ ਤਰੀਕੇ ਦੀ ਲੋਭ ਲਾਲਚ ਦੀ ਰਾਜਨੀਤੀ ਨਹੀਂ ਇਹਦੇ 'ਚ ਇੱਕੋ ਹੀ ਗੱਲ ਮੈਂ ਐਡ ਕਰਨਾ ਜਿਵੇਂ ਜੇ 67 ਤੋਂ ਵੀ ਲਾਈਏ ਕੇਵਲ ਅਕਾਲੀ ਦਲ ਹੀ ਫੁੱਟ ਕਰਕੇ ਨਹੀਂ ਟੁੱਟਿਆ ਅਕਾਲੀ ਦਲ ਦੀ ਫੁੱਟ ਸੀ 67 'ਚ ਅਕਾਲੀ ਦਲ ਨੂੰ ਬਹੁਤ ਥੋੜ੍ਹੀਆਂ ਸੀਟਾਂ ਆਈਆਂ ਪਰ ਸਾਰੀਆਂ ਪਾਰਟੀਆਂ ਨੇ ਰਲ ਕੇ ਸਰਕਾਰ ਬਣਾਈ ਪਹਿਲੀ ਸਰਕਾਰ ਹਾਲਾਂਕਿ ਕਾਂਗਰਸ ਦੀਆਂ ਸੀਟਾਂ ਵੱਧ ਸੀ ਸਾਂਝੇ ਮੋਰਚੇ ਦੀ ਸਰਕਾਰ ਬਣੀ ਜਿਹਦੇ 'ਚ ਕਮਿਊਨਿਸਟ ਵੀ ਸੀ ਬਾਕੀ ਸਾਰੇ ਲੋਕ ਜਿੰਨੇ ਵੀ ਬਣੇ ਔਰ ਉਦੋਂ ਬਾਅਦ ਜਿਹੜੀ ਮੈਜੋਰਿਟੀ ਦੀ ਸਰਕਾਰਾਂ ਵੀ ਤੋੜੀਆਂ ਗਈਆਂ ਨੇ ਜਿਹੜੀ 77 ਦੀ ਸਰਕਾਰ ਸੀ 78 ਦੀ ਉਹ ਮੈਜੋਰਿਟੀ ਸਰਕਾਰ ਸੀ ਕੋਈ ਲੜਾਈ ਨਹੀਂ ਸੀ ਭਾਈ ਉਹ 9 ਦੀਆਂ 9 ਸਰਕਾਰਾਂ ਗੌਰਮੈਂਟ ਆਫ ਇੰਡੀਆ ਨੇ ਧਾਰਾ 356 ਦੇ ਨਾਲ ਤੋੜ ਦਿੱਤੀਆਂ ਔਰ ਇਕੱਲੀਆਂ ਇਹਨਾਂ ਨੇ ਨਹੀਂ ਤੋੜੀਆਂ ਜਨਤਾ ਪਾਰਟੀ ਦੀ ਸਰਕਾਰ ਆਈ ਪਹਿਲੀਆਂ 9 ਕਾਂਗਰਸ ਦੀਆਂ ਸਰਕਾਰਾਂ ਵੀ ਉਹਨਾਂ ਨੇ ਤੋੜ ਦਿੱਤੀਆਂ ਸੀ ਉਸ ਪੱਧਰ ਦੇ ਵਿੱਚ ਵੀ ਹੋਈਆਂ ਕਿ ਕੁਝ ਲੋਕ ਉਹ ਵੀ ਸੀ ਜਿਹੜੇ ਉਦੋਂ ਮਾਫੀਆ ਮੰਗ ਕੇ ਆ ਗਏ ਚਾਹੇ ਸਵਰਕਰ ਤੋਂ ਸ਼ੁਰੂ ਕਰੋ ਚਾਹੇ ਬਾਕੀ ਦੇ ਬੰਦੇ ਜਿੰਨੇ ਵੀ ਸ਼ੁਰੂ ਅੱਜ ਵੀ ਜਿਨ੍ਹਾਂ ਨੂੰ ਮਹੱਤਵਪੂਰਨ ਬੰਦੇ ਬਣਾਇਆ ਜਾ ਰਿਹਾ ਪਰ ਜਿਨ੍ਹਾਂ ਦੀ ਕੰਟਰੀਬਿਊਸ਼ਨ ਜਾਂ ਜਿਹੜਾ ਰੋਲ ਅਕਾਲੀ ਦਲ ਦੇ ਉਹਨਾਂ ਲੀਡਰਾਂ ਦੇ ਮੁਕਾਬਲੇ ਮਾਈਨਰ ਬਣੀ ਹੈ ਮਤਲਬ ਬਹੁਤ ਛੋਟਾ ਉਸ ਪੱਧਰ ਦੇ ਉੱਤੇ ਆ ਰਿਹਾ ਹਾਂ ਉਦੋਂ ਬਾਅਦ ਚੱਲਦੇ ਚੱਲਦੇ ਇੱਕ ਅਕਾਲੀ ਦਲ ਦੀ ਖੂਬਸੂਰਤੀ ਵੀ ਸੀ ਇਹ ਤੋਂ ਚਾਹੇ ਕਮਜ਼ੋਰੀ ਵੀ ਕਹਿੰਦੇ ਸੀ ਲੋਕ ਇੱਥੇ ਸ਼ਕਤੀਆਂ ਦਾ ਸਮਤੋਲ ਸੀ 4 ਵੱਡੇ ਤਾਕਤਵਰ ਸੰਸਥਾਵਾਂ ਸੀ ਇੱਕ ਅਕਾਲੀ ਦਲ ਇੱਕ ਚੀਫ ਮਿਨਿਸਟਰ ਇੱਕ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਤੇ ਇੱਕ ਜਥੇਦਾਰ ਅਕਾਲ ਤਖ਼ਤ ਜਿੰਨਾ ਚਿਰ ਉਹ ਚਾਰੇ ਰਹੇ ਜੇ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਪਹਿਲੀ ਸਰਕਾਰ 'ਚ ਇੱਧਰ ਉੱਧਰ ਕਰਦਾ
ਤਾਂ ਜਥੇਦਾਰ ਜਗਦੇਵ ਸਿੰਘ ਸੰਬੰਧੀ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ 'ਤੇ ਜਥੇਦਾਰ ਗੁਰਚਰਨ ਸਿੰਘ ਟੌੜਾ SGPC ਦੇ ਪ੍ਰਧਾਨ ਦੇ ਤੌਰ 'ਤੇ ਉਹ ਦੋਨੋਂ ਇਕੱਠੇ ਹੋ ਜਾਂਦੇ ਨੇ ਬਾਦਲ ਦੇ ਖਿਲਾਫ਼ ਕੰਪਲੇਂਟ ਕਰਦੇ ਨੇ ਅਤੇ ਸੰਗਾਨੀ ਕਮਿਸ਼ਨ ਬਹਿੰਦਾ ਪਹਿਲਾ ਕਰਪਸ਼ਨ ਦਾ ਕਮਿਸ਼ਨ ਜਿਹੜਾ ਗਿਆਨੀ ਜੈਲ ਸਿੰਘ ਦੀ ਗੌਰਮੈਂਟ ਦੇ ਵਿੱਚ ਆ ਕੇ ਉਹ ਤੋਂ ਬਾਅਦ ਦਰਬਾਰਾ ਸਿੰਘ ਦੀ ਮਿਨਿਸਟਰੀ ਦੇ ਵਿੱਚ ਆ ਕੇ ਬਹਿੰਦਾ ਔਰ ਇਸੇ ਤਰ੍ਹਾਂ ਇਹ ਸੀ ਇਸ ਸਮੇਂ ਆ ਕੇ ਇਹ ਟੁੱਟਿਆ 97 ਤੋਂ ਬਾਅਦ ਸਾਰਾ ਕੇਂਦਰੀਕਰਨ ਹੋ ਗਿਆ 97 ਤੱਕ ਵੀ ਟੌੜਾ ਸੀਗੇ ਪਰ 97 ਤੱਕ ਵੀ ਟੌੜਾ ਦੇ ਇੱਕੋ ਹੀ ਗੱਲ ਕਹੀ ਉਦੋਂ ਕਿਉਂਕਿ ਉਦੋਂ ਅਕਾਲੀ ਦਲ ਦਾ ਪ੍ਰਧਾਨ ਅਤੇ ਚੀਫ ਮਿਨਿਸਟਰ ਇੱਕੋ ਹੋ ਗਿਆ ਸੀ ਜਦੋਂ ਆਦਮਪੁਰ ਇਲੈਕਸ਼ਨ ਹਾਰੇ ਬਾਈ ਇਲੈਕਸ਼ਨ ਤਾਂ ਇੱਕ ਬਿਆਨ ਦਿੱਤਾ ਕਿ ਪ੍ਰਕਾਸ਼ ਸਿੰਘ ਬਾਦਲ ਆਪਣੇ ਭਰੋਸੇਮੰਦ ਕਿਸੇ ਬੰਦੇ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਲੈਣ ਕਿਉਂਕਿ ਇਹ ਘੱਟ ਗਿਣਤੀਆਂ ਦੀ ਪਾਰਟੀ ਹੈ ਇਹਨੂੰ ਕਈ ਇਹੋ ਜਿਹੇ ਸਟੈਂਡ ਲੈਣੇ ਪੈਂਦੇ ਨੇ ਜਿਹੜਾ ਚੀਫ ਮਿਨਿਸਟਰ ਨਹੀਂ ਲੈ ਸਕਦਾ ਔਰ ਹਾਲਾਂਕਿ ਇਹ ਗੱਲ ਸੀ ਇਹ ਇਹੋ ਜਿਹੀ ਨਿਕਲੀ ਕਿ ਖਾਲਸਾ ਪੰਥ ਦਾ 300 ਸਾਲਾਂ ਜਿਹੜਾ 99 'ਚ ਆਉਣਾ ਸੀ ਉਹ ਵੀ ਇਕੱਠੇ ਨਹੀਂ ਮਨਾ ਪਾਏ ਉਹ ਵੀ ਦੋ ਸਟੇਜਾਂ ਲੱਗੀਆਂ ਉਹਨਾਂ ਦੀ ਅਲੱਗ ਅਤੇ ਉਹਨਾਂ ਦੀ ਅਲੱਗ ਉਦੋਂ ਪਹਿਲੀ ਵਾਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਤੇ ਜਥੇਦਾਰ ਅਕਾਲ ਤਖਤ ਦੋਨੋਂ ਜ਼ਬਰਦਸਤੀ ਕੱਢ ਦਿੱਤੇ ਗਏ ਉਹ ਵੀ ਸਰਕਟ ਹਾਊਸ 'ਚ ਮੀਟਿੰਗ ਕਰਕੇ ਸਰਕਟ ਹਾਊਸ 'ਚ ਜਿਵੇਂ ਵੀ ਮੀਟਿੰਗ ਕਰਕੇ ਉਸ ਲੈਵਲ ਦੇ ਉੱਤੇ ਇਹ ਵੱਡਾ ਆਇਆ ਫਿਰ ਉਹ ਜਦੋਂ ਸੰਸਥਾਵਾਂ ਇੱਕ ਪਾਰਟੀ ਦੇ ਕੰਟਰੋਲ 'ਚ ਆਈਆਂ ਫਿਰ ਪਾਰਟੀ ਇੱਕ ਪਰਿਵਾਰ ਦੇ ਕੰਟਰੋਲ 'ਚ ਆਈ ਫਿਰ ਹੁਣ ਉਹ ਸਾਰੀਆਂ ਸੰਸਥਾਵਾਂ ਇੱਕ ਪਰਦੇ ਦੇ ਇੱਕ ਪਰਿਵਾਰ ਦੇ ਕੰਟਰੋਲ 'ਚ ਹੌਲੀ ਹੌਲੀ ਸਟਾਰਟ ਹੋ ਗਈਆਂ ਇਹ ਅਕਾਲੀ ਦਲ ਦੇ ਪਤਨ ਦਾ ਕੁਐਸਚਨ ਅਕਾਲੀ ਦਲ ਦੇ ਸਿਧਾਂਤ ਦੇ ਪਤਨ ਦਾ ਅਸਲ 'ਚ ਸਭ ਤੋਂ ਵੱਡਾ ਇਹ ਵੇਖਦੇ ਹਾਂ ਸਵਾਲ ਇਹ ਪੈਦਾ ਹੁੰਦਾ ਹੈ ਕਿ ਅਕਾਲੀ ਦਲ ਜਿਹੜੀ ਇੱਕ ਲੋਕ ਜਥੇਬੰਦੀ ਸੀ ਔਰ ਜਿਹਦੇ ਵਿੱਚ ਅਕਾਲੀ ਦਲ ਦੇ ਆਗੂਆਂ ਨੂੰ ਪੰਜਾਬ ਦੇ ਲੋਕਾਂ ਨੇ ਜਥੇਦਾਰ ਕਹਿ ਕੇ ਪਿਆਰ ਦਿੱਤਾ ਔਰ ਜਥੇਦਾਰਾਂ ਦੀ ਲੋਕਾਂ ਤੱਕ ਜਿਹੜੀ ਪਹੁੰਚ ਹੈ ਉਹ ਬਹੁਤ ਅਪਣੱਤ ਭਰੀ ਲੋਕਾਂ ਦੇ ਨਾਲ ਸਾਂਝ ਵਾਲੀ ਸੀ ਉਹ ਤੋਂ ਵੱਧਦੀ ਵੱਧਦੀ ਜਿਹੜੀ ਹੈ ਸੱਤਾ ਦੇ ਦੌਰ ਦੇ ਵਿੱਚ ਸੱਤਾ 'ਚ ਰਹਿਣ ਕਰਕੇ ਲੋਕਾਂ ਤੋਂ ਦੂਰੀਆਂ ਵਾਲੀ ਜਿਹੜੀ ਹੈ ਸਿਆਸਤ ਉਹ ਵੀ ਪ੍ਰਵੇਸ਼ ਕਰਦੀ ਹੈ ਔਰ ਜਿਹੜਾ ਸ਼ਕਤੀਆਂ ਦਾ ਜਿਹੜਾ ਸਮਤੋਲ ਹੈ ਉਹ ਵੀ ਟੁੱਟਦਾ ਔਰ ਉਹਦੇ ਵਿੱਚ ਜਿਹੜੀਆਂ ਵੱਖ ਵੱਖ ਸੰਸਥਾਵਾਂ ਸੀ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਔਰ ਅਕਾਲੀ ਦਲ ਦਾ ਜਿਹੜੀ ਜਥੇਬੰਦਕ ਤਾਕਤਾ ਹੈ ਔਰ ਸਰਕਾਰ ਦੇ ਵਿੱਚ ਰਹਿਣ ਵਾਲੀ ਧਿਰ ਹੈ ਇਹਨਾਂ ਦੇ ਵਿਚਲਾ ਸਮਤੋਲ ਟੁੱਟਦਾ ਅਤੇ ਇਸ ਕਰਕੇ ਜਿਹੜੀ ਹੈ ਅਕਾਲੀ ਦਲ ਨੂੰ ਵੀ ਆਪਣੀ ਜਿਹੜੀ ਹੋਂਦ ਹੈ ਉਹਦੇ ਸੰਕਟ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਅਕਾਲੀ ਦਲ ਦੇ ਕਈ ਵਾਰ ਅਕਾਲੀ ਦਲ ਦੇ ਜਿਹੜੇ ਹੈ ਅਕਾਲੀ ਦਲ 'ਚ ਵੰਡੀਆਂ ਪਈਆਂ ਪਰ ਅੱਜ ਵੱਡੀ ਪੱਧਰ ਦੇ ਉੱਤੇ ਮਤਲਬ ਕਿ ਪਿਛਲੇ ਸਾਲ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਮਾਝੇ ਦੇ ਬੜੇ ਵੱਡੇ ਜਿਹੜੇ ਟਕਸਾਲੀ ਜਿਨ੍ਹਾਂ ਨੂੰ ਲੀਡਰ ਕਿਹਾ ਜਾਂਦਾ ਸੀ ਉਹ ਅਕਾਲੀ ਦਲ ਦੇ ਨਾਲ ਟੁੱਟ ਚੁੱਕੇ ਆ ਇਹ ਇਸ ਲਈ ਮੇਰੇ ਸਾਡੇ ਖਿਆਲ ਦੇ ਵਿੱਚ ਅਕਾਲੀ ਦਲ ਵਾਸਤੇ ਵੀ ਇਹ ਜਿਹੜਾ ਸੋਚਣ ਦਾ ਵੇਲਾ ਹੈ ਔਰ ਪੰਜਾਬ ਲਈ ਵੀ ਸੋਚਣ ਦਾ ਵੇਲਾ ਹੈ ਕਿ ਇਹਨਾਂ 99 ਸਾਲਾਂ ਦੇ ਵਿੱਚ ਅਸੀਂ ਕੀ ਖੋਇਆ ਕੀ ਪਾਇਆ ਕੀ ਪ੍ਰਾਪਤੀਆਂ ਕੀਤੀਆਂ ਕੀ ਅਸੀਂ ਉਹ ਪੰਜਾਬ ਜਿਹੜਾ ਬਣਾਉਣਾ ਚਾਹੁੰਦੇ ਸੀ ਜਿਸ ਦੀ ਜਿਹੜਾ ਸੁਪਨਾ ਸੀ ਅਕਾਲੀ ਦਲ ਦੀ ਬੁਨਿਆਦ ਰੱਖਣ ਵਾਲੇ ਨੇ ਲਿਆ ਜਿਸ ਤਰੀਕੇ ਦੀਆਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਕਿ ਉਸ ਤਰ੍ਹਾਂ ਦਾ ਪੰਜਾਬ ਬਣ ਸਕਿਆ ਜਾਂ ਉਹ ਜਿਹੜਾ ਪੰਜਾਬ ਹੈ ਉਹਨਾਂ ਦੇ ਸੁਪਨਿਆਂ ਦੇ ਬਿਲਕੁਲ ਉਲਟ ਦਿਸ਼ਾ ਵਿੱਚ ਚੱਲ ਰਿਹਾ ਜਿੱਥੇ ਕਿਸਾਨ ਅਤੇ ਮਜ਼ਦੂਰ ਜਿਹੜੇ ਹੈ ਖੁਦਕੁਸ਼ੀਆਂ ਕਰ ਰਹੇ ਆ ਨੌਜਵਾਨ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਆ ਨੌਜਵਾਨ ਪ੍ਰਵਾਸ ਕਰ ਰਹੇ ਆ ਔਰ ਇਸ ਵੇਲੇ ਪੰਜਾਬ ਦੀ ਇਸ ਇਤਿਹਾਸਿਕ ਪਾਰਟੀ ਨੂੰ ਆਪਣਾ ਲੇਖਾ ਜੋਖਾ ਜਿਹੜਾ ਹੈ ਬੜੇ ਧਿਆਨ ਨਾਲ ਕਰਨਾ ਚਾਹੀਦਾ ਹੈ ਔਰ ਲੋਕਾਂ ਦੇ ਪ੍ਰਤੀ ਵੀ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹਨੂੰ ਮਹਿਸੂਸ ਕਰਦਿਆਂ ਹੋਇਆਂ ਅਸੀਂ ਉਹਨਾਂ ਲੋਕਾਂ ਨੂੰ ਉਹਨਾਂ ਅਕਾਲੀ ਆਗੂਆਂ ਨੂੰ ਉਹਨਾਂ ਮੋਰਚਿਆਂ ਵਿੱਚ ਜਾਣ ਵਾਲੇ ਸ਼ਹੀਦਾਂ ਨੂੰ ਔਰ ਉਹਨਾਂ ਸਾਰਿਆਂ ਨੂੰ ਅਸੀਂ ਪੰਜਾਬੀ ਟ੍ਰਿਬਿਊਨ ਵੱਲੋਂ ਯਾਦ ਕਰਦੇ ਹਾਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਸਤਿ ਸ਼੍ਰੀ ਅਕਾਲ।